ਸਤਿ ਸ੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਸਰੀ ਪੁਲਿਸ ਨੇ ਅਧਿਕਾਰਤ ਤੌਰ ਤੇ ਸੰਭਾਲੀ ਕਮਾਂਡ, ਸਰੀ ਪੁਲਿਸ ਤਬਦੀਲੀ ਨੂੰ ਗੈਰੀ ਬੈਗ ਹੋਰਾਂ ਨੇ ਦੱਸਿਆ ਮੀਲ ਦਾ ਪੱਥਰ। ਤੀਜੀ ਤਿਮਾਹੀ ਦੌਰਾਨ ਕੈਨੇਡੀਅਨ ਆਰਥਿਕਤਾ ਦੇ ਵਿੱਚ 1% ਵਾਧਾ, ਕੇਂਦਰੀ ਬੈਂਕ ਦਾ ਅਨੁਮਾਨ 1.5% ਵਾਧੇ ਦਾ ਸੀ। 2 ਮਹੀਨੇ ਦੇ ਲਈ GST ਛੋਟ ਦੇਣ ਵਾਲਾ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਪਾਸ, ਕੰਜ਼ਰਵੇਟਿਵਾਂ ਤੇ ਬਲਾਕ ਨੇ ਬਿੱਲ ਦੇ ਵਿਰੁੱਧ ਪਾਈ ਵੋਟ। ਜਿੱਦਾਂ ਖਬਰਾਂ ਵਿਸਥਾਰ ਦੇ ਨਾਲ, ਸਿਟੀ ਆਫ ਸਰੀ ਦੇ ਵਿੱਚ ਮਿਊਨਿਸਪਲ ਪੁਲਿਸ ਅਧਿਕਾਰਤ ਤੌਰ ਦੇ ਉੱਤੇ ਸ਼ਹਿਰ ਦੀ ਪੁਲਿਸ ਫੋਰਸ ਹੋਵੇਗੀ ਅਤੇ ਪੁਲਿਸ ਟ੍ਰਾਂਜ਼ਿਸ਼ਨ ਪੂਰੀ ਹੋਣ ਤੱਕ RCMP ਸਹਿਯੋਗੀ ਫੋਰਸ ਦੇ ਤੌਰ ਦੇ ਉੱਤੇ ਭੂਮਿਕਾ ਨਿਭਾਏਗੀ। ਇਸ ਮੌਕੇ ਪੁਲਿਸ ਚੀਫ ਨੌਰਮ ਲਪਿੰਸਕੀ ਨੇ 73 ਸਾਲਾਂ ਲਈ ਸ਼ਹਿਰ ਦੇ ਵਿੱਚ ਸਰਵਿਸ ਪ੍ਰਦਾਨ ਕਰਨ ਦੇ ਲਈ RCMP ਦਾ ਧੰਨਵਾਦ ਕੀਤਾ ਅਤੇ ਸ਼ਲਾਘਾ ਵੀ ਕੀਤੀ ਤੇ ਦੱਸਿਆ ਕਿ ਸ਼ਹਿਰ ਦੀ ਸੁਰੱਖਿਆ ਦੇ ਲਈ IHIT ਅਤੇ ਬਾਕੀ ਲਾਅ ਇਨਫੋਰਸਮੈਂਟ ਏਜੰਸੀ ਨਾਲ ਮਿਲ ਕੇ ਕੰਮ ਕੀਤਾ ਜਾਏਗਾ ਅਤੇ ਐਮਰਜੈਂਸੀ ਤੇ ਨਾਨ ਐਮਰਜੈਂਸੀ ਨੰਬਰ ਪਹਿਲਾਂ ਦੀ ਹੀ ਤਰ੍ਹਾਂ ਸੇਮ ਰਹਿਣਗੇ। As Surrey Police Service officially becomes the city's new police service. At midnight, I had the honor of making the first police radio broadcast for Surrey Police Service. And I can tell you, it was a highlight of my career. We have been preparing for this date for the past 4 years. And we are very proud of all we have done to become Surrey's new police service. To all of the SPS employees who have worked so hard to build a new modern police service, I thank you. You have pushed through challenges, broken new ground, and used your experiences and expertise to build a police service that challenges the status quo. ਉਧਰ ਸਰੀ ਦੀ ਮੇਅਰ ਬ੍ਰੈਂਡਾ ਲੌਕ ਦੇ ਵੱਲੋਂ ਵੀ ਇਸ ਮੌਕੇ ਦੇ ਉੱਤੇ ਸੰਬੋਧਨ ਕੀਤਾ ਗਿਆ। ਜਿਨ੍ਹਾਂ ਆਖਿਆ ਕਿ ਉਹ ਸ਼ਹਿਰ ਦੇ ਵਿੱਚ RCMP ਰੱਖਣ ਦੇ ਹੱਕ ਦੇ ਵਿੱਚ ਸਨ ਅਤੇ ਇਸ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ ਗਈ ਅਤੇ ਹੁਣ ਸ਼ਹਿਰ ਦੀ ਅਧਿਕਾਰਤ ਪੁਲਿਸ ਫੋਰਸ ਬਣ ਗਈ ਹੈ ਤਾਂ ਸਿਟੀ ਕੌਂਸਲ ਪੂਰੀ ਤਰ੍ਹਾਂ ਮਿਊਨਸੀਪਲ ਪੁਲਿਸ ਦੇ ਨਾਲ ਖੜੀ ਹੈ ਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਹਰ ਰਿਸੋਰਸ ਮੁਹੱਈਆ ਕਰਵਾਇਆ ਜਾਏਗਾ। ਜਿਨ੍ਹਾਂ ਕਿਹਾ ਹੈ ਕਿ ਪ੍ਰੋਵਿੰਸ ਨੇ ਟ੍ਰਾਂਜ਼ਿਸ਼ਨ ਦਾ ਬੋਝ ਘਟਾਉਣ ਦੇ ਲਈ $250 million ਦੇਣ ਦਾ ਵਾਅਦਾ ਕੀਤਾ ਹੈ। ਮੇਅਰ ਮੁਤਾਬਕ ਉਹਨਾਂ ਟੈਕਸ ਪੇਅਰਸ ਦੇ ਉੱਤੇ ਜ਼ਿਆਦਾ ਬੋਝ ਨਾ ਪਵੇ ਇਸ ਲਈ ਆਵਾਜ਼ ਚੁੱਕੀ ਸੀ ਅਤੇ ਉਹ ਉਮੀਦ ਕਰਦੇ ਹਨ ਕਿ ਸਾਰੇ ਮਿਲ ਕੇ ਸਰੀ ਪੁਲਿਸ ਨੂੰ ਕੈਨੇਡਾ ਦੀ ਬੈਸਟ ਮਿਊਨਸੀਪਲ ਪੁਲਿਸ ਬਣਾਉਣਗੇ। I don't think anyone would disagree that getting to where we are today was not a smooth path, and maybe that's even an understatement. I don't know. But for my part, it's no secret I was opposed to this transition. I said I did and I did a lot to try and keep the RCMP in Surrey. I know some people, including many here today, just wanted me to drop it and let the transition move forward, and I can understand why that path might have been appealing. No one involved in this very public debate did it for fun. We may have disagreed on which police service was the best for the city, but I don't question whether we were each doing what we felt was the best for our city. I was standing up for Surrey taxpayers and for a police service that I believe has served our community well. I felt it was necessary to stand up for taxpayers because my predecessor didn't develop a plan or account for the cost of this transition, which left us in a very difficult spot. And while it may not have been the path that I felt was best, the deal that we negotiated with the province to support the transition was the best possible outcome for the city. The agreement will see the province contribute up to $250 million to support the transition and reduce the cost to Surrey taxpayers.
I and my council worked hard to ensure this funding would be provided. I want to acknowledge and thank the province of BC for agreeing to provide that funding. Finally, I do want to speak to the people of the Surrey Police Service and our collective future. You have been given very large shoes to fill. The city of Surrey is counting on each and every one of you to keep us safe. And while it may have felt like we were once on different sides of a public debate, I want to assure you that we will do everything in our power to support those who stand up to protect our citizens, our residents. British Columbia ਦੇ ਪਬਲਿਕ ਸੇਫਟੀ ਮਿਨਿਸਟਰ ਗੈਰੀ ਬੈਗ ਦੇ ਵੱਲੋਂ 29 ਨਵੰਬਰ ਨੂੰ ਸਰੀ ਅਤੇ ਮੁਲਕ ਦੇ ਲਈ ਇਤਿਹਾਸਕ ਦੱਸਿਆ ਗਿਆ ਜਿਨ੍ਹਾਂ RCMP ਦਾ ਧੰਨਵਾਦ ਕੀਤਾ ਤੇ ਇਸ ਪਲ ਨੂੰ ਲੋ ਇਨਫੋਰਸਮੈਂਟ ਦੇ ਲਈ ਇੱਕ ਨਵਾਂ ਚੈਪਟਰ ਦੱਸਿਆ ਉਹਨਾਂ ਆਖਿਆ ਕਿ ਪਬਲਿਕ ਸੇਫਟੀ ਡਿਪਾਰਟਮੈਂਟ ਪ੍ਰੀਮੀਅਰ EB ਮੇਅਰ ਲੋਕ ਅਤੇ ਪ੍ਰਾਈਮ ਮਿਨਿਸਟਰ ਆਫਿਸ BC ਦੇ ਲੋਕਾਂ ਦੀ ਸੇਫਟੀ ਅਤੇ ਬਿਜ਼ਨਸ ਦੀ ਸੁਰੱਖਿਆ ਦੇ ਲਈ ਹਮੇਸ਼ਾ ਇਕੱਠੇ ਭਾਈ ਵਾਲੇ ਕਦਮ ਚੁੱਕਣਗੇ ਜਿਨ੍ਹਾਂ ਆਖਿਆ ਕਿ ਯੂਨੀਫਾਰਮ ਕੋਈ ਵੀ ਹੋਵੇ ਪੁਲਿਸ ਆਫਿਸਰ ਆਪਣਾ ਕੰਮ ਇਮਾਨਦਾਰੀ ਦੇ ਨਾਲ ਲੋਕਾਂ ਦੀ ਸੁਰੱਖਿਆ ਦੇ ਲਈ ਕਰਦੇ ਨੇ No matter the uniform, I know that every officer puts their lives on the line every day in service to the people and businesses here. Police officers serve with honor and dedication, and I thank RCMP officers for their unwavering commitment to the people of Surrey. The RCMP has played a critical role in ensuring the community's safety and well-being over the decades. And those contributions of the RCMP have laid a strong foundation for the Surrey Police to build on. I also thank the people of Surrey. I know it's been a long time coming, but your patience and input throughout the transition have been invaluable. Built from the ground up, the Surrey Police Service represents a new chapter in law enforcement, one that builds upon the success of the RCMP, a chapter that brings together skilled officers from different backgrounds across the country to ensure the safety and security of the Surrey community. While there's still work ahead to fully complete the transition, today signals the beginning of a new era for Surrey. An era defined by community-led policing, innovative approaches and practices that aligns with the values and needs of Surrey. Before I finish, I want to recognize and thank the past and current members of the RCMP, a police service that has served the Surrey community since 1951. I am proud of the history of the RCMP in Surrey. The mayor, the RCMP, federal government, and Premier Eby and I are committed to working together on our number one job, keeping people and businesses safe. ਵੀਰਵਾਰ ਦੇਰ ਰਾਤ ਤੱਕ ਹਾਊਸ ਆਫ ਕਾਮਨਸ ਦੇ ਬਹੁਮਤ ਦੇ ਨਾਲ ਪਾਸ ਹੋਣ ਤੋਂ ਲਿਬਰਲਾਂ ਦਾ GST ਛੋਟ ਬਿੱਲ ਕਾਨੂੰਨ ਬਣਨ ਦੇ ਇੱਕ ਕਦਮ ਨੇੜੇ ਹੈ 2 ਮਹੀਨਿਆਂ ਦੇ ਟੈਕਸ ਬ੍ਰੇਕ ਦੇ ਵਿੱਚ ਬੱਚਿਆਂ ਦੇ ਕੱਪੜੇ ਤੇ ਖਿਡੌਣੇ ਵੀਡੀਓ ਗੇਮਾਂ ਕ੍ਰਿਸਮਸ ਟ੍ਰੀ ਤੇ ਹੋਰ ਚੀਜ਼ਾਂ ਜਿਹੜੀਆਂ ਨੇ ਉਹਨਾਂ ਆਈਟਮਾਂ ਦੇ ਵਿੱਚ ਸ਼ਾਮਿਲ ਨੇ ਜਿਨ੍ਹਾਂ ਤੇ GST ਨਹੀਂ ਹੋਏਗੀ ਇਹ 14 ਦਸੰਬਰ ਤੋਂ ਪ੍ਰਭਾਵੀ ਹੋਵੇਗਾ ਤੇ 15 ਫਰਵਰੀ 2025 ਤੱਕ ਚੱਲੇਗਾ 2 ਮਹੀਨਿਆਂ ਤੋਂ ਵੱਧ ਸਮੇਂ ਤੋਂ ਸਦਨ ਦੇ ਵਿੱਚ ਸਰਕਾਰੀ ਕੰਮਕਾਜ ਰੁਕਿਆ ਹੋਇਆ ਕਿਉਂਕਿ ਕੰਜ਼ਰਵੇਟਿਵਾਂ ਨੇ ਹੁਣ ਬੰਦ ਹੋ ਚੁੱਕੇ ਗ੍ਰੀਨ ਟੈਕਨੋਲੋਜੀ ਫੰਡ ਤੇ ਗਲਤ ਖਰਚੇ ਦੇ ਨਾਲ ਸੰਬੰਧਿਤ ਵਿਸ਼ੇਸ਼ ਅਧਿਕਾਰ ਪ੍ਰਸਤਾਵ ਨੂੰ ਜਿਹੜਾ ਉਹ ਫਾਈਲ ਬਸਟਰ ਕੀਤਾ ਹੈ
ਬੱਚਿਆਂ ਦੇ ਖਿਡੌਣੇ, ਕਿਤਾਬਾਂ, ਰੈਸਟੋਰੈਂਟਾਂ ਦੇ ਖਾਣੇ, ਬੀਅਰ ਅਤੇ ਵਾਈਨ ਸਮੇਤ ਕਈ ਚੀਜ਼ਾਂ ਤੋਂ 2 ਮਹੀਨਿਆਂ ਲਈ GST ਨੂੰ ਹਟਾਉਣ ਵਾਲਾ ਬਿੱਲ ਹਾਊਸ ਆਫ ਕਾਮਨਸ ਦੇ ਵਿੱਚ ਅੱਜ ਨਾ ਸਿਰਫ ਗੂੰਜਿਆ ਬਲਕਿ ਪਾਸ ਵੀ ਹੋਇਆ। ਉਮੀਦ ਸੀ ਕਿ ਇਸ ਬਿੱਲ ਨੂੰ ਪਾਸ ਕਰਨ ਦੇ ਵਿੱਚ NDP ਨੇ ਘੱਟ ਗਿਣਤੀ ਲਿਬਰਲ ਸਰਕਾਰ ਦੀ ਮਦਦ ਕੀਤੀ ਔਰ ਕੰਜ਼ਰਵੇਟਿਵ ਨੇ ਇਸ ਬਿੱਲ ਨੂੰ ਆਰਜ਼ੀ 2 ਮਹੀਨਿਆਂ ਦੀ ਟੈਕਸ ਚਾਲ ਆਖਦਿਆਂ ਇਸ ਦੇ ਖਿਲਾਫ ਵੋਟ ਪਾਈ। ਬਲਾਕ ਕਬਿਕਵਾ ਨੇ ਵੀ ਬਿੱਲ ਦਾ ਵਿਰੋਧ ਕੀਤਾ। ਹੁਣ ਇਹ ਬਿੱਲ ਸੈਨੇਟ ਕੋਲ ਜਾਏਗਾ। ਪਾਸ ਹੋਣ ਤੋਂ ਬਾਅਦ ਇਹ ਕਾਨੂੰਨ 14 ਦਸੰਬਰ ਤੋਂ 15 ਫਰਵਰੀ 2025 ਤੱਕ ਲਾਗੂ ਰਹੇਗਾ। ਲਿਬਰਲਾਂ ਨੇ ਸ਼ੁਰੂਆਤ ਦੇ ਵਿੱਚ 2 ਮਹੀਨੇ ਦੀ GST ਛੋੜ ਦੇ ਨਾਲ ਕੁਝ ਕੈਨੇਡੀਅਨਸ ਨੂੰ $250 ਚੈੱਕ ਭੇਜਣ ਦੀ ਯੋਜਨਾ ਵੀ ਐਲਾਨੀ ਸੀ। 2023 ਦੇ ਵਿੱਚ $150,000 ਤੋਂ ਘੱਟ ਆਮਦਨ ਵਾਲੇ 18.7 ਮਿਲੀਅਨ ਲੋਕ ਇਸ ਦੇ ਦਾਇਰੇ ਵਿੱਚ ਆਉਣੇ ਨੇ। ਕੁਝ ਕੈਨੇਡੀਅਨਸ ਨੇ ਇਸ ਭੁਗਤਾਨ ਤੋਂ ਸੱਖਣੇ ਹੋਣ ਤੇ ਚਿੰਤਾ ਜ਼ਾਹਰ ਕੀਤੀ। NDP ਨੇ ਧਮਕੀ ਦਿੱਤੀ ਸੀ ਕਿ ਜੇ ਸਰਕਾਰ ਦੋਵੇਂ ਯੋਜਨਾਵਾਂ ਲਈ ਵੱਖਰੇ ਬਿੱਲ ਨਹੀਂ ਲਿਆਉਂਦੀ ਤਾਂ ਉਹ ਪੂਰੇ ਪੈਕੇਜ ਨੂੰ ਹੀ ਸਮਰਥਨ ਨਹੀਂ ਦੇਣਗੇ। ਲਿਬਰਲਾਂ ਨੇ ਵੀਰਵਾਰ ਰਾਤ ਨੂੰ ਹਾਊਸ ਆਫ ਕਾਮਨਸ ਵੱਲੋਂ ਪਾਸ ਕੀਤੇ ਬਿੱਲ ਦੇ ਵਿੱਚ ਚੈੱਕ ਵਾਲਾ ਨੁਕਤਾ ਸ਼ਾਮਿਲ ਨਹੀਂ ਕੀਤਾ। ਇਹ ਸਪਸ਼ਟ ਨਹੀਂ ਹੈ ਕਿ ਉਹ ਬਾਬਤ ਬਿੱਲ ਨੂੰ ਕਦੋਂ ਪੇਸ਼ ਕਰਨਗੇ। NDP ਲੀਡਰ ਜਗਮੀਤ ਸਿੰਘ ਨੇ ਬੁੱਧਵਾਰ ਨੂੰ ਇੱਕ ਮੀਡੀਆ ਬਿਆਨ ਦੇ ਵਿੱਚ ਕਿਹਾ ਸੀ ਕਿ ਜੇ ਲਿਬਰਲ ਸਰਕਾਰ $250 ਦੇ ਚੈੱਕ ਵਾਲੇ ਉਪਾਅ ਦਾ ਦਾਇਰਾ ਵਧਾਉਂਦਿਆਂ ਇਸ ਦੇ ਵਿੱਚ ਸੇਵਾ ਮੁਕਤ ਸੀਨੀਅਰਸ, ਵਿਕਲਾਂਗਤਾ ਵਾਲੇ ਲੋਕਾਂ ਤੇ ਸੱਟਾਂ ਵਾਲੇ ਵਰਕਰਾਂ ਨੂੰ ਵੀ ਸ਼ਾਮਿਲ ਕਰਦੀ ਹੈ ਤਾਂ ਉਹਨਾਂ ਦੀ ਪਾਰਟੀ ਸਮਰਥਨ ਕਰੇਗੀ। ਲਿਬਰਲ ਸਰਕਾਰ ਨੇ ਬੁੱਧਵਾਰ ਨੂੰ ਇੱਕ ਬਿੱਲ ਪੇਸ਼ ਕੀਤਾ ਸੀ ਜੋ ਅਗਲੇ ਮਹੀਨੇ ਸ਼ੁਰੂ ਹੋਣ ਵਾਲੀ GST ਛੋੜ ਦੇ ਵਾਅਦੇ ਨੂੰ ਪੂਰਾ ਕਰੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਟੈਕਸ ਛੋਟ ਨੂੰ ਇੱਕ ਕਿਫਾਇਤੀ ਉਪਾਅ ਵਜੋਂ ਦਰਸਾਇਆ ਹੈ ਜਿਸ ਦਾ ਉਦੇਸ਼ ਰਹਿਣ ਸਹਿਣ ਦੀ ਵਧੀ ਲਾਗਤ ਦੇ ਭਾਰ ਨੂੰ ਹੌਲਾ ਕਰਨਾ ਹੈ। ਕੁਝ ਅਰਥਸ਼ਾਸਤਰੀਆਂ ਨੇ ਆਗਾਹ ਕੀਤਾ ਹੈ ਕਿ ਇਸ ਉਪਾਅ ਕਾਰਨ ਮਹਿੰਗਾਈ ਉੱਪਰ ਵੱਲ ਨੂੰ ਜਾ ਸਕਦੀ ਹੈ। ਪਾਲੀਵਰ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਾਰਬਨ ਟੈਕਸ ਨੂੰ ਖਤਮ ਕਰਨ ਅਤੇ $1 ਮਿਲੀਅਨ ਤੋਂ ਘੱਟ ਵਿੱਚ ਵੇਚੇ ਗਏ ਨਵੇਂ ਘਰਾਂ ਤੋਂ GST ਨੂੰ ਹਟਾਉਣ ਵਰਗੇ ਉਹਨਾਂ ਦੇ ਨੀਤੀਗਤ ਸੁਝਾਵਾਂ ਨੂੰ ਅਪਣਾਉਣਾ ਚਾਹੀਦਾ ਹੈ। ਗਵਰਨਮੈਂਟ ਹਾਊਸ ਲੀਡਰ ਕਰੀਨਾ ਗੋਲ ਨੇ ਟੈਕਸ ਛੋੜ ਦੇ ਉੱਤੇ ਪਾਲੀਵਰ ਦੇ ਰੁੱਖ ਨੂੰ ਨਿਰਾਸ਼ਾਜਨਕ ਦੱਸਿਆ। ਗੋਲ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਇਸ ਦਾ ਫਾਇਦਾ ਹੋਵੇਗਾ, ਯਾਨੀ ਹਰੇਕ ਕੈਨੇਡੀਅਨ, ਇਸ ਸੱਚਮੁੱਚ ਉਹਨਾਂ ਲਈ ਅਰਥਪੂਰਨ ਹੈ। NDP ਜਿਸਨੇ ਕਿ ਇਸ ਫਾਲ ਸੀਜ਼ਨ ਦੇ ਸ਼ੁਰੂ ਵਿੱਚ ਲਿਬਰਲਾਂ ਦੇ ਨਾਲ ਆਪਣਾ ਸਮਰਥਨ ਸਮਝੌਤਾ ਸਥਾਪਿਤ ਕੀਤਾ ਸੀ, GST ਨੂੰ ਰੋਜ਼ਾਨਾ ਦੀਆਂ ਜ਼ਰੂਰੀ ਚੀਜ਼ਾਂ ਤੋਂ ਪੱਕੇ ਤੌਰ ਤੇ ਹਟਾਉਣ ਦੀ ਮੰਗ ਕਰ ਰਹੇ ਨੇ। MP ਅਲੈਗਜ਼ੈਂਡਰ ਜਿਹੜੇ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਟੈਕਸ ਛੋਟ ਬਾਬਤ ਲਿਬਰਲਾਂ ਨੂੰ ਮਜਬੂਰ ਕਰ ਰਹੀ ਸੀ। ਵੀਰਵਾਰ ਨੂੰ ਉਹਨਾਂ ਕਿਹਾ ਕਿ 2 ਮਹੀਨੇ ਥੋੜਾ ਘੱਟ ਸਮਾਂ ਹੈ, ਪਰ ਇਹ ਉਹ ਚੀਜ਼ ਸੀ ਜਿਸ ਲਈ ਅਸੀਂ ਦਬਾਅ ਪਾਇਆ ਸੀ। ਸਾਨੂੰ ਕੁਝ ਅਜਿਹਾ ਮਿਲਿਆ ਜੋ ਮੱਧ ਵਰਗ ਅਤੇ ਕਿਰਤੀਆਂ ਦੀ ਮਦਦ ਕਰੇਗਾ, ਇਸ ਲਈ ਬੇਸ਼ੱਕ ਅਸੀਂ ਇਸ ਦਾ ਸਮਰਥਨ ਕਰ ਰਹੇ ਹਾਂ, ਪਰ ਫੈਡਰਲ ਅਨੁਮਾਨਾਂ ਅਨੁਸਾਰ ਟੈਕਸ ਛੋਟ ਕਰਕੇ ਸਰਕਾਰੀ ਮਾਲੀਏ ਨੂੰ 1.6 ਬਿਲੀਅਨ ਦਾ ਨੁਕਸਾਨ ਹੋਏਗਾ ਤੇ $250 ਦੇ ਚੈੱਕਾਂ ਕਰਕੇ ਸਰਕਾਰੀ ਖਜ਼ਾਨੇ ਨੂੰ $4.68 ਬਿਲੀਅਨ ਦੀ ਲਾਗਤ ਆਵੇਗੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਦੇ ਜਾਰੀ ਅੰਕੜਿਆਂ ਅਨੁਸਾਰ ਤੀਜੀ ਤਿਮਾਹੀ ਦੌਰਾਨ ਮੁਲਕ ਦੀ ਆਰਥਿਕਤਾ 1% ਸਾਲਾਨਾ ਦਰ ਦੇ ਨਾਲ ਵਧੀ ਦਰਜ ਹੋਈ। ਮੋਟੇ ਤੌਰ ਦੇ ਉੱਤੇ ਘਰੇਲੂ ਤੇ ਸਰਕਾਰੀ ਖਰਚ ਦੇ ਵਿੱਚ ਵਾਧਾ ਹੋਣ ਕਰਕੇ ਇਹ ਵਿਕਾਸ ਦਰਜ ਹੋਇਆ। ਅਰਥ ਸ਼ਾਸਤਰੀਆਂ ਨੂੰ ਇੰਨੇ ਕੁ ਵਿਕਾਸ ਦੀ ਹੀ ਉਮੀਦ ਸੀ, ਪਰ ਬੈਂਕ ਆਫ ਕੈਨੇਡਾ ਨੇ ਇਸ ਤਿਮਾਹੀ ਦੇ ਲਈ 1.5% ਵਾਧੇ ਦੀ ਜਿਹੜੀ ਹੈ ਉਹ ਗੱਲ ਕੀਤੀ ਸੀ। ਔਰ ਅੰਕੜਿਆਂ ਅਨੁਸਾਰ ਕਾਰੋਬਾਰੀ ਨਿਵੇਸ਼ ਦੇ ਵਿੱਚ ਕਮੀ ਖਾਸ ਤੌਰ ਦੇ ਉੱਤੇ ਮਸ਼ੀਨਰੀ ਅਤੇ ਏਅਰਕ੍ਰਾਫਟ ਅਤੇ ਨਿਰਯਾਤ ਦੇ ਆਯਾਤ ਨਾਲੋਂ ਵੀ ਹੇਠਾਂ ਜਾਣ ਕਰਕੇ ਅਰਥਚਾਰੇ ਨੂੰ ਬਹੁਤਾ ਹੁਲਾਰਾ ਨਹੀਂ ਮਿਲ ਸਕਿਆ। ਲੋਕਾਂ ਨੇ ਟਰੱਕਾਂ, ਵੈਨਾਂ, ਸਪੋਰਟਸ ਵਾਹਨਾਂ ਅਤੇ ਵਿੱਤੀ ਸੇਵਾਵਾਂ 'ਤੇ ਪੈਸਾ ਖਰਚ ਕੀਤਾ, ਜਿਸ ਕਰਕੇ ਘਰੇਲੂ ਖਰਚ ਦੇ ਵਿੱਚ ਵਾਧਾ ਹੋਇਆ। ਫੂਡ ਸੇਵਾਵਾਂ ਅਤੇ ਅਕੋਮੋਡੇਸ਼ਨ ਦੇ ਵਿੱਚ ਖਰਚਿਆਂ ਦੇ ਵਿੱਚ ਕਮੀ ਦਰਜ ਹੋਈ ਹੈ। ਇਹ ਲਗਾਤਾਰ ਤੀਜੀ ਤਿਮਾਹੀ ਰਹੀ ਹੈ ਜਿਸ ਦੌਰਾਨ ਸਰਕਾਰ ਦੇ ਵੱਲੋਂ ਕੀਤਾ ਗਿਆ ਖਰਚ ਜਿਹੜਾ ਉਹ ਤੀਜੀ ਤਿਮਾਹੀ ਦੇ ਵਿੱਚ ਪ੍ਰਤੀ ਵਿਅਕਤੀ GDP 0.4% ਡਿੱਗਿਆ, ਜੋ ਕਿ ਲਗਾਤਾਰ 6ਵੀਂ ਤਿਮਾਹੀ ਗਿਰਾਵਟ ਹੈ। ਸਟੈਟਿਸਟਿਕਸ ਕੈਨੇਡਾ ਨੇ ਦੂਜੀ ਤਿਮਾਹੀ ਦੀ ਸਾਲਾਨਾ ਵਿਕਾਸ ਦਰ ਨੂੰ ਵੀ ਸੋਧ ਕੇ 2.1% ਤੋਂ 2.2% ਕਰ ਦਿੱਤਾ। GDP ਅੰਕੜੇ ਅਤੇ ਅਗਲੇ ਮਹੀਨੇ ਆਉਣ ਵਾਲੇ ਨੌਕਰੀਆਂ ਦੇ ਅੰਕੜੇ 11 ਦਸੰਬਰ ਨੂੰ ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰ ਦੇ ਵਿੱਚ ਅਨੁਮਾਨ
ਪ੍ਰਮਾਣਿਤ ਕਟੌਤੀ ਦਾ ਆਕਾਰ ਨਿਰਧਾਰਿਤ ਕਰਨ ਬਾਰੇ ਫੈਸਲਾ ਲੈਣ ਦੇ ਵਿੱਚ ਮਦਦ ਕਰਨਗੇ। CIBC ਕੈਪੀਟਲ ਮਾਰਕੀਟਸ ਦੇ ਮੁੱਖ ਅਰਥ ਸ਼ਾਸਤਰੀ ਨੇ ਕਿਹਾ ਕਿ ਨਵੇਂ ਆਂਕੜੇ ਅਗਲੀ ਮੀਟਿੰਗ ਦੌਰਾਨ 50 ਆਧਾਰ ਅੰਕਾਂ ਦੇ ਵਿੱਚ ਕਟੌਤੀ ਦਾ ਸਮਰਥਨ ਕਰਦੇ ਜਾਪਦੇ ਨੇ, ਪਰ ਅਗਲੇ ਮਹੀਨੇ ਆਉਣ ਵਾਲੇ ਨੌਕਰੀਆਂ ਦੇ ਆਂਕੜੇ ਵਿਆਜ ਦਰ ਕਟੌਤੀ ਦੇ ਫੈਸਲੇ ਦੇ ਵਿੱਚ ਮਹੱਤਵਪੂਰਨ ਹੋਣਗੇ। BC ਕੰਜ਼ਰਵੇਟਿਵ ਲੀਡਰ ਜੌਨ ਰੋਸਟਡ NDP ਨੂੰ ਵਿਧਾਨ ਸਭਾ ਦੇ ਵਿੱਚ ਵਾਪਸ ਬੁਲਾਉਣ ਦੇ ਲਈ ਕਹਿ ਰਹੇ ਨੇ ਤਾਂ ਜੋ ਵਿਧਾਇਕ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਸਾਰੇ ਕੈਨੇਡੀਅਨ ਸਮਾਨ ਤੇ 25% ਟੈਰਿਫ ਲਗਾਉਣ ਦੇ ਲਈ ਸਰਹੱਦ ਦੇ ਦੱਖਣ ਵੱਲ ਖਤਰੇ ਬਾਰੇ ਚਰਚਾ ਕਰ ਸਕਣ। ਰਾਸ਼ਟਰਪਤੀ ਚੁਣੇ ਹੋਏ ਡੋਨਲਡ ਟਰੰਪ ਨੇ ਕੈਨੇਡਾ ਤੇ ਮੈਕਸੀਕੋ ਦੋਵਾਂ ਦੇ ਲਈ ਇਹ ਧਮਕੀ ਦਿੰਦੇ ਹੋਏ ਕਿਹਾ ਕਿ ਇਹ ਸਾਡੀਆਂ ਸਰਹੱਦਾਂ ਦੇ ਪਾਰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਲੰਮੇ ਸਮੇਂ ਤੋਂ ਚੱਲ ਰਹੀ ਸਮੱਸਿਆ ਦੇ ਜਵਾਬ ਨੇ। ਪ੍ਰੀਮੀਅਰ DVDB ਦਾ ਕਹਿਣਾ ਹੈ ਕਿ ਸਮੱਸਿਆਵਾਂ ਅਸਲ ਦੇ ਵਿੱਚ ਹਨ, ਪਰ ਟੈਰਿਫ ਗੈਰ ਵਾਜਿਬ ਨੇ ਤੇ ਅਮਰੀਕੀ ਨੌਕਰੀਆਂ ਦੇ ਨਾਲ ਨਾਲ ਕੈਨੇਡੀਅਨ ਨੌਕਰੀਆਂ ਨੂੰ ਵੀ ਨੁਕਸਾਨ ਪਹੁੰਚਾਉਣਗੇ। ਇਸ ਦੌਰਾਨ ਰੋਸਟਡ ਦਾ ਕਹਿਣਾ ਹੈ ਕਿ ਵਿਧਾਨ ਸਭਾ ਨੂੰ ਤੁਰੰਤ ਵਾਪਸ ਬੁਲਾਏ ਜਾਣ ਦੀ ਲੋੜ ਹੈ, ਇਸ ਲਈ BC ਸਰਹੱਦਾਂ ਤੇ ਬੰਦਰਗਾਹਾਂ ਨੂੰ ਸੁਰੱਖਿਅਤ ਕਰਨ ਦੇ ਲਈ ਐਮਰਜੈਂਸੀ ਫੰਡਿੰਗ ਸਮੇਤ ਇੱਕ ਸੂਬਾਈ ਜਵਾਬ ਦੇ ਸਕਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਵਪਾਰਕ ਐਮਰਜੈਂਸੀ ਨਾਲ ਨਜਿੱਠ ਰਹੇ ਹਾਂ ਤੇ ਇਹ ਕ੍ਰਿਸਮਸ ਤੋਂ ਬਾਅਦ ਤੱਕ ਇੰਤਜ਼ਾਰ ਨਹੀਂ ਕਰ ਸਕਦੇ। ਵਿਧਾਨ ਸਭਾ ਦਾ ਅਗਲਾ ਸੈਸ਼ਨ ਫਰਵਰੀ ਦੇ ਅੱਧ ਦੇ ਵਿੱਚ 4 ਮਾਰਚ ਦੇ ਨਾਲ ਸ਼ੁਰੂ ਹੋਣ ਦੀ ਉਮੀਦ ਹੈ। ਪਿਛਲੇ ਸਾਲ ਰਿਚਮੰਡ ਦੇ ਵਿੱਚ ਕਥਿਤ ਤੌਰ ਤੇ 5 ਦਿਨਾਂ ਦੇ ਅਪਰਾਧ ਦੇ ਬਾਅਦ ਇੱਕ ਵਿਅਕਤੀ ਨੂੰ 9 ਬ੍ਰੇਕ ਐਂਡ ਐਂਟਰ ਦੇ ਦੋਸ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਿਚਮੰਡ RCMP ਦਾ ਕਹਿਣਾ ਹੈ ਕਿ ਉਸਨੇ 2023 ਦੇ ਵਿੱਚ 8 ਨਵੰਬਰ ਤੋਂ 12 ਨਵੰਬਰ ਦੇ ਵਿਚਕਾਰ ਸ਼ਹਿਰ ਦੇ ਕੇਂਦਰ ਦੇ ਵਿੱਚ ਅਪਾਰਟਮੈਂਟ ਬਿਲਡਿੰਗਾਂ ਦੇ ਵਿੱਚ 9 ਘਟਨਾਵਾਂ ਦੀ ਜਾਂਚ ਕੀਤੀ ਹੈ। ਸ਼ਨਾਖਤ ਕੀਤੇ ਗਏ ਸ਼ੱਕੀ ਨੂੰ ਹੁਣ ਕੈਨੇਡਾ ਦੇ ਕ੍ਰਿਮੀਨਲ ਕੋਡ ਦੇ ਉਲਟ ਬ੍ਰੇਕ ਐਂਡ ਐਂਟਰ ਦੇ 9 ਮਾਮਲਿਆਂ ਤੇ 1 ਸ਼ਰਾਰਤ ਕਰਨ ਦੇ ਇਲਜ਼ਾਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਾਊਂਟਿਜ਼ ਵਸਨੀਕਾਂ ਨੂੰ ਸਰਦੀਆਂ ਦੀਆਂ ਛੁੱਟੀਆਂ ਦੇ ਮੌਸਮ ਤੋਂ ਪਹਿਲਾਂ ਸੁਰੱਖਿਆ ਸਾਵਧਾਨੀਆਂ ਵਰਤਣ ਦੇ ਲਈ ਚੇਤਾ ਦਿਵਾਉਣ ਦਾ ਮੌਕਾ ਲੈ ਰਹੇ ਨੇ। ਜੇਕਰ ਤੁਸੀਂ ਛੁੱਟੀਆਂ ਮਨਾਉਣ ਦੇ ਲਈ ਆਪਣਾ ਘਰ ਛੱਡਣ ਦੀ ਯੋਜਨਾ ਬਣਾਉਂਦੇ ਹੋ ਤਾਂ ਰਿਚਮੰਡ RCMP ਦਾ ਕਹਿਣਾ ਹੈ ਕਿ ਤੁਹਾਨੂੰ ਕਿਸੇ ਭਰੋਸੇਮੰਦ ਵਿਅਕਤੀ ਦੇ ਲਈ ਜਿਹੜਾ ਉਹ ਘਰ ਬੈਠਣ ਦਾ ਇੰਤਜ਼ਾਰ ਕਰਨਾ ਚਾਹੀਦਾ ਤਾਂ ਜੋ ਲੀਸ ਤੇ ਡਰਾਈਵੇ ਨੂੰ ਕੱਟਣਾ ਚਾਹੀਦਾ ਔਰ ਲੋਨ ਕੱਟਣਾ ਚਾਹੀਦਾ ਤਾਂ ਜੋ ਲੋੜ ਅਨੁਸਾਰ ਡਾਕ ਇਕੱਠੀ ਕਰਨੀ ਵੀ ਚਾਹੀਦੀ ਹੈ। ਆਸਟ੍ਰੇਲੀਆ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਤੇ ਲਗਾਈ ਪਾਬੰਦੀ ਤੇ ਕਿਊਬਿਕ ਵੀ ਧਿਆਨ ਦੇ ਰਿਹਾ ਹੈ, ਜਿਵੇਂ ਕਿ ਆਸਟ੍ਰੇਲੀਆ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਲਗਾਉਣ ਲਈ ਅੱਗੇ ਵੱਧ ਰਿਹਾ ਹੈ। ਕਿਊਬਿਕ ਬਹਿਸ ਕਰ ਰਿਹਾ ਹੈ ਕਿ ਇਸ ਦਾ ਪਾਲਣ ਕਰਨਾ ਹੈ ਜਾਂ ਨਹੀਂ। ਕਿਊਬਿਕ ਸਰਕਾਰ ਨੇ ਪਿਛਲੇ ਬਸੰਤ ਦੇ ਵਿੱਚ ਸੋਸ਼ਲ ਮੀਡੀਆ ਖਾਤਿਆਂ ਦੇ ਲਈ ਘੱਟੋ ਘੱਟ ਉਮਰ ਨਿਰਧਾਰਿਤ ਕਰਨ ਦੀ ਸੰਭਾਵਨਾ ਦਾ ਅਧਿਐਨ ਕਰਨ ਦਾ ਫੈਸਲਾ ਕੀਤਾ ਹੈ। ਮਈ ਦੇ ਵਿੱਚ ਹੋਏ ਇੱਕ ਸਰਵੇਖਣ ਦੇ ਵਿੱਚ ਦਿਖਾਇਆ ਗਿਆ ਹੈ ਕਿ ਬਾਲਗ ਕਿਊਬੇਕਰਾਂ ਦੇ ਵਿੱਚੋਂ 71% ਨੇ ਕਿਹਾ ਕਿ ਉਹ ਨਾਬਾਲਿਗਾਂ ਦੇ ਲਈ ਸੋਸ਼ਲ ਮੀਡੀਆ ਪਾਬੰਦੀ ਦਾ ਸਮਰਥਨ ਕਰਦੇ ਨੇ। ਜਿਵੇਂ ਕਿ ਆਸਟ੍ਰੇਲੀਆ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਲਗਾਉਣ ਲਈ ਅੱਗੇ ਵੱਧ ਰਿਹਾ ਹੈ। ਕਿਊਬਿਕ ਬਹਿਸ ਕਰ ਰਿਹਾ ਹੈ ਕਿ ਇਹ ਇਸ ਦਾ ਪਾਲਣ ਕਰਨਾ ਹੈ ਜਾਂ ਨਹੀਂ। ਗਵਰਨਿੰਗ ਕਾਲਜਾਂ ਦੇ ਯੂਥ ਵਿੰਗ ਦੇ ਦਬਾਅ ਤੋਂ ਬਾਅਦ ਸੂਬਾਈ ਸਰਕਾਰ ਨੇ ਸੋਸ਼ਲ ਮੀਡੀਆ ਖਾਤਿਆਂ ਲਈ ਘੱਟੋ ਘੱਟ ਉਮਰ ਨਿਰਧਾਰਿਤ ਕਰਨ ਦੀ ਸੰਭਾਵਨਾ ਦਾ ਅਧਿਐਨ ਕਰਨ ਲਈ ਪਿਛਲੇ ਬਸੰਤ ਵਿੱਚ ਫੈਸਲਾ ਕੀਤਾ ਸੀ, ਪਰ ਇਸ ਮੁੱਦੇ ਦੀ ਜਾਂਚ ਕਰਨ ਵਾਲੀ ਇੱਕ ਕਮੇਟੀ ਇਸ ਵਿਚਾਰ ਦੇ ਉੱਤੇ ਰਲੀ ਮਿਲੀ ਗੱਲ ਸੁਣ ਰਹੀ ਹੈ। ਕੁਝ ਮਾਰਾਂ ਦਾ ਸੁਝਾਅ ਹੈ ਕਿ ਪਾਬੰਦੀ ਨੂੰ ਲਾਗੂ ਕਰਨਾ ਮੁਸ਼ਕਿਲ ਹੋਵੇਗਾ ਤੇ ਚੰਗੇ ਨਾਲੋਂ ਜ਼ਿਆਦਾ ਨੁਕਸਾਨ ਕਰ ਸਕਦਾ ਹੈ। ਆਸਟ੍ਰੇਲੀਆ ਸੈਨੇਟ ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਪਾਸ ਕੀਤੀ ਤੇ ਵਿਸ਼ਵ ਦਾ ਪਹਿਲਾ ਕਾਨੂੰਨ ਬਣਨ ਲਈ ਤਿਆਰ ਹੈ। ਪਾਬੰਦੀ ਨੌਜਵਾਨਾਂ ਦੇ ਵਿੱਚ ਸੋਸ਼ਲ ਮੀਡੀਆ ਦੀ ਵਰਤੋਂ ਤੇ ਮਾਨਸਿਕ ਸਿਹਤ ਪ੍ਰਭਾਵਾਂ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਨ ਵਾਲੇ ਹੋਰ ਅਧਿਕਾਰ ਖੇਤਰਾਂ ਲਈ ਇੱਕ ਮਾਡਲ ਹੋ ਸਕਦੀ ਹੈ। ਕਾਨੂੰਨ ਟਿਕਟੌਕ, ਫੇਸਬੁੱਕ, ਸਨੈਪਚੈਟ, ਰੈਡਿਟ ਐਕਸ ਤੇ ਇੰਸਟਾਗ੍ਰਾਮ ਸਮੇਤ ਪਲੈਟਫਾਰਮਾਂ ਨੂੰ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਖਾਤੇ ਰੱਖਣ ਤੋਂ ਰੋਕਣ ਵਿੱਚ ਅਸਫਲ ਰਹਿਣ ਲਈ $45 ਮਿਲੀਅਨ ਤੱਕ ਦੇ ਜੁਰਮਾਨੇ ਲਈ ਜਵਾਬਦੇਹ ਬਣਾਏਗਾ। ਕਿਊਬਿਕ ਪ੍ਰੀਮੀਅਰ
ਫੈਂਸ ਵਾਲੇ ਕੌਰ ਨੇ ਸ਼ੁਰੂ ਦੇ ਵਿੱਚ ਸੋਸ਼ਲ ਮੀਡੀਆ ਲਈ ਘੱਟੋ ਘੱਟ ਉਮਰ ਦੇ ਵਿਚਾਰ ਦਾ ਮਜ਼ਾਕ ਉਡਾਇਆ ਸੀ ਜਦੋਂ ਮਈ ਦੇ ਵਿੱਚ ਵਿਰੋਧੀ ਪਾਰਟੀ ਕਿਊਬਿਕ ਦੁਆਰਾ ਪ੍ਰਸਤਾਵਿਤ ਕੀਤਾ ਗਿਆ ਸੀ। ਪਰ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਖਾਤਿਆਂ ਤੇ ਪਾਬੰਦੀ ਲਗਾਉਣ ਲਈ ਇੱਕ ਖੁੱਲ੍ਹਾ ਪੱਤਰ ਜਿਹੜਾ ਉਹ ਪ੍ਰਕਾਸ਼ਨ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਸੁਰ ਬਦਲੇ। ਇਸ ਤੋਂ ਤੁਰੰਤ ਬਾਅਦ ਸਰਕਾਰ ਨੇ ਪਾਬੰਦੀ ਦੀ ਸੰਭਾਵਨਾ ਸਮੇਤ ਨੌਜਵਾਨਾਂ ਤੇ ਸਕਰੀਨ ਦੇ ਪ੍ਰਭਾਵਾਂ ਦਾ ਅਧਿਐਨ ਕਰਨ ਲਈ ਇੱਕ ਵਿਸ਼ੇਸ਼ ਕਮੇਟੀ ਬਣਾਉਣ ਦੀ ਚੋਣ ਵੀ ਕੀਤੀ। ਵਿਸ਼ੇਸ਼ ਕਮੇਟੀ ਨੇ ਹੁਣੇ ਹੀ 18 ਸਕੂਲਾਂ ਦਾ 2 ਹਫ਼ਤਿਆਂ ਦਾ ਦੌਰਾ ਖਤਮ ਕੀਤਾ। ਕਮੇਟੀ ਦੀ ਪ੍ਰਧਾਨਗੀ ਕਰ ਰਹੀ CAQ ਮੈਂਬਰ ਐਮਲੀ ਨੇ ਕਿਹਾ ਕਿ ਉਹਨਾਂ ਨੇ ਪਾਬੰਦੀ ਦਾ ਸਮਰਥਨ ਕਰਨ ਵਾਲੇ ਬਹੁਤ ਸਾਰੇ ਵਿਦਿਆਰਥੀਆਂ ਤੋਂ ਸੁਣਿਆ, ਪਰ ਕਈਆਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਸੋਸ਼ਲ ਮੀਡੀਆ ਖਾਤੇ ਬਣਾਉਣ ਲਈ ਆਪਣੀ ਉਮਰ ਬਾਰੇ ਝੂਠ ਬੋਲਿਆ ਹੈ। ਫਾਲ ਸੀਜ਼ਨ ਵਿੱਚ ਸੁਣਵਾਈ ਸ਼ੁਰੂ ਕਰਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਸਲਾਹਾਂ ਸੁਣੀਆਂ। ਕੁਝ ਮਾਹਰਾਂ ਨੇ ਸੁਝਾਅ ਦਿੱਤਾ ਕਿ ਪਾਬੰਦੀ ਕਮਜ਼ੋਰ ਬੱਚਿਆਂ ਨੂੰ ਹੋਰ ਅਲੱਗ ਕਰ ਸਕਦੀ ਹੈ। ਆਸਟ੍ਰੇਲੀਆ ਦਾ ਕਾਨੂੰਨ ਸੋਸ਼ਲ ਮੀਡੀਆ ਪਲੈਟਫਾਰਮਾਂ ਨੂੰ 16 ਸਾਲ ਤੋਂ ਘੱਟ ਉਮਰ ਦੇ ਉਪਭੋਗਤਾਵਾਂ ਨੂੰ ਬਾਹਰ ਰੱਖਣ ਲਈ ਉਚਿਤ ਕਦਮ ਚੁੱਕਣ ਦੀ ਲੋੜ ਹੈ, ਪਰ ਇਹ ਦੱਸੇ ਕਿ ਕਦਮ ਹੈ ਕੀ ਹੈ ਉਹਨਾਂ ਅਜੇ ਨਹੀਂ ਸਾਹਮਣੇ ਲਿਆਂਦੇ। ਪਲੈਟਫਾਰਮਾਂ ਕੋਲ ਇਹ ਵੀ ਕੰਮ ਕਰਨ ਲਈ 1 ਸਾਲ ਹੋਵੇਗਾ ਕਿ ਉਹ ਜੁਰਮਾਨੇ ਲਾਗੂ ਹੋਣ ਤੋਂ ਪਹਿਲਾਂ ਪਾਬੰਦੀ ਨੂੰ ਕਿਵੇਂ ਲਾਗੂ ਕਰ ਸਕਦੇ ਨੇ। ਉਮਰ ਭਰੋਸੇ ਦੀਆਂ ਤਕਨੀਕਾਂ ਦਾ ਇੱਕ ਸਰਕਾਰੀ ਕਮਿਸ਼ਨ ਮੁਲਾਂਕਣ 2025 ਦੇ ਅੱਧ ਵਿੱਚ ਰਿਪੋਰਟ ਕਰੇਗਾ ਕਿ ਛੋਟੇ ਬੱਚਿਆਂ ਨੂੰ ਕਿਵੇਂ ਬਾਹਰ ਰੱਖਿਆ ਜਾ ਸਕਦਾ ਹੈ। ਕਿਊਬਿਕ ਨੇ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਐਲੀਮੈਂਟਰੀ ਤੇ ਸੈਕੰਡਰੀ ਸਕੂਲ ਦੇ ਕਲਾਸ ਰੂਮਾਂ ਤੋਂ ਸੈੱਲਫੋਨਾਂ ਤੇ ਪਾਬੰਦੀ ਲਗਾ ਦਿੱਤੀ ਸੀ, ਪਰ ਅਜੇ ਵੀ ਕਲਾਸਾਂ ਦੇ ਵਿਚਕਾਰ ਵਰਤੇ ਜਾ ਰਹੇ ਨੇ। ਸਿੱਖਿਆ ਮੰਤਰੀ ਬਰਨਾਰਡ ਡ੍ਰੈਨਵਿਲ ਨੇ ਕਿਹਾ ਕਿ ਸਰਕਾਰ ਸਕੂਲਾਂ ਵਿੱਚ ਸੈੱਲਫੋਨ ਦੀ ਵਰਤੋਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣ 'ਚ ਦਿਲਚਸਪੀ ਰੱਖਦੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ। ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਖਬਰ ਇਹ ਆ ਕਿ ਸਾਡੇ ਇੱਥੇ ਜਿਹੜੀਆਂ ਸਿਵਿਕ ਇਲੈਕਸ਼ਨਸ ਹੁੰਦੀਆਂ ਔਰ ਉਹਨਾਂ ਸਿਵਿਕ ਇਲੈਕਸ਼ਨ ਦੇ ਵਿੱਚ ਪਿਛਲੇ ਕੋਈ 20 ਸਾਲ ਤੋਂ ਨਾ ਵੋਟ ਟੈਬੂਲੇਟਰ ਹੁੰਦੇ, ਜਿਹੜੇ ਵੋਟਾਂ ਗਿਣਨ ਵਾਲੇ ਮਸ਼ੀਨਾਂ, ਉਹ ਵਰਤੀਆਂ ਜਾਂਦੀਆਂ ਸੀਗੀਆਂ ਔਰ ਲੋਕ ਖੁਸ਼ ਸੀਗੇ। ਨਾ ਕਦੇ ਕਿਸੇ ਮਿਊਨਿਸਪੈਲਿਟੀ ਨੇ ਕਿਹਾ ਸੀਗਾ ਵੀ ਇਹ ਬਦਲਣੀਆਂ ਚਾਹੀਦੀਆਂ ਜਾਂ ਇਹਦੇ ਥਾਂ ਕੋਈ ਹੋਰ ਕਰਨਾ ਚਾਹੀਦਾ, ਪਰ ਹੋਇਆ ਕੀ ਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ, UCP ਗਵਰਨਮੈਂਟ ਨੇ ਪਿਛਲੀ ਜਿਹੜੀ ਆ ਸਪਰਿੰਗ ਲੰਘ ਕੇ ਗਈ ਹੈ ਜੀ, ਉਹਦੇ ਵਿੱਚ ਉਹਨਾਂ ਨੇ ਪਾਸ ਕਰ ਦਿੱਤਾ ਅਤੇ ਭਾਈ ਜਿਹੜੀਆਂ ਅਗਲੀਆਂ 2025 ਦੇ ਵਿੱਚ ਮਿਊਨਸਿਪਲ ਇਲੈਕਸ਼ਨ ਹੋਣਗੀਆਂ ਉਹਦੇ ਵਿੱਚ ਇਹ ਇਲੈਕਟ੍ਰੋਨਿਕ ਟੈਬੂਲੇਟਰ ਜਿਹੜੇ ਆ ਉਹ ਨਹੀਂ ਵਰਤੇ ਜਾਣਗੇ। ਉਹ ਕਹਿੰਦੇ ਵੀ ਜਿਵੇਂ ਪਹਿਲਿਆਂ ਸਮਿਆਂ ਵਿੱਚ ਹੋਇਆ ਕਰਦਾ ਸੀਗਾ, ਹੱਥ ਨਾਲ ਹੀ ਵੋਟਾਂ ਜਿਹੜੀਆਂ ਗਿਣੀਆਂ ਜਾਣਗੀਆਂ ਔਰ ਨਾਲ ਦੀ ਨਾਲ ਜਿਹੜੇ ਵੋਟਾਂ ਨੇ ਉਹ ਬਕਸਿਆਂ ਦੇ ਵਿੱਚ ਹੋਣਗੀਆਂ ਔਰ ਉਹ ਮੇਅਰ ਲਈ, ਕੌਂਸਲਰ ਲਈ ਅਤੇ ਜਿਹੜੇ ਸਕੂਲ ਟਰੱਸਟੀ ਹੁੰਦੇ ਉਹਨਾਂ ਲਈ ਵੱਖਰੇ ਵੱਖਰੇ ਬਾਕਸ ਜਿਹੜੇ ਹੋਣਗੇ। ਹੁਣ ਇਹ ਸਾਰੀ ਗੱਲਬਾਤ ਨੂੰ ਇੰਪਲੀਮੈਂਟ ਕਰਨ ਲਈ ਐਕਚੁਲੀ ਇਹ ਆਉਂਦਾ ਜੀ ਬਿੱਲ 20 ਦੇ ਥੱਲੇ ਜਿਹੜਾ ਪਾਸ ਕੀਤਾ ਗਿਆ ਸੀਗਾ। ਹੁਣ ਇਹ ਸਾਰੀ ਗੱਲ ਨੂੰ ਜਿੰਨੀਆਂ ਮਿਊਨਿਸਪੈਲਿਟੀਜ਼ ਹੈਗੀਆਂ ਜੀ ਉਹਨਾਂ ਨੂੰ ਇਹਨੂੰ ਇੰਪਲੀਮੈਂਟ ਕਰਨ ਲਈ ਕਾਫੀ ਮਾਇਆ ਦੀ ਜ਼ਰੂਰਤ ਹੈ, ਜਿਹੜਾ ਕਿ ਆਲਰੇਡੀ ਬਹੁਤ ਸਾਰੀਆਂ ਜਿਹੜੀਆਂ ਮਿਊਨਿਸਪੈਲਿਟੀਜ਼ ਹੈਗੀਆਂ ਜਿਵੇਂ ਐਡਮਿੰਟਨ ਹੀ ਹੈਗਾ ਜੀ, ਉੱਥੇ ਤਾਂ ਪਹਿਲਾਂ ਹੀ ਘਾਟਾ ਪੈ ਰਿਹਾ ਸਿਟੀ ਨੂੰ, ਪਰ ਇਹ ਖਰਚਾ ਹੁਣ ਹੋਰ ਉਹਨਾਂ ਸਿਰ ਦੱਸਿਆ ਜਾ ਰਿਹਾ ਕੋਈ $5 ਮਿਲੀਅਨ ਦਾ ਖਰਚਾ ਹੋਰ ਪੈ ਜਾਣਾ। ਥੋੜ੍ਹੇ ਦਿਨ ਹੋਏ ਕੈਲਗਰੀ ਦੇ ਵਿੱਚ ਇੱਕ ਜਿਹੜੀ ਜੀ ਮਿਊਨਿਸਪੈਲਿਟੀ ਦੀ ਸਾਰੀਆਂ ਮਿਊਨਿਸਪੈਲਿਟੀਜ਼ ਉੱਥੇ ਇਕੱਠੀਆਂ ਹੋਈਆਂ ਸੀ, ਉਹਨਾਂ ਨੇ ਯੂਨੈਨੀਮਸਲੀ ਇੱਕ ਮਤਾ ਪਾਸ ਕੀਤਾ ਵੀ ਆਹ ਜਿਹੜੇ ਟੈਬੂਲੇਟਰ ਹਟਾਉਣ ਵਾਲੀ ਗੱਲ ਆ ਵੀ ਇਹ ਨਾ ਤਾਂ ਕਿਸੇ ਮਿਊਨਿਸਪੈਲਿਟੀ ਨੇ ਮੰਗੇ ਸੀਗੇ ਅਤੇ ਨਾ ਹੀ ਇਹ ਹਟਾਏ ਜਾਣ। ਪਰ ਗੱਲ ਇੱਦਾਂ ਜੀ ਵੀ ਕਿ ਉਹ
ਜਿਹੜੀ ਸਾਡੀ UCP ਸਰਕਾਰ ਆ ਉਹ ਕਹਿੰਦੀ ਕਿ ਦੇਖੋ ਤੁਹਾਨੂੰ ਅਸੀਂ ਇਹ ਸਮਾਂ ਦੇ ਦਿੱਤਾ ਸੀਗਾ ਸਪਰਿੰਗ 'ਚ ਪਾਸ ਕੀਤਾ ਅਤੇ ਅਗਲੇ ਅਕਤੂਬਰ ਤਾਈਂ ਤੁਹਾਡੇ ਕੋਲ ਸਮਾਂ ਹੈਗਾ ਇਹਨੂੰ ਇੰਪਲੀਮੈਂਟ ਕਰਨ ਲਈ ਸੋ ਇਹ ਤੁਹਾਨੂੰ ਕਰਨਾ ਹੀ ਪੈਣਾ ਹੈ ਉਹਦਾ ਕਾਰਨ ਕਿਹਾ ਜਾ ਰਿਹਾ ਪ੍ਰੀਮੀਅਰ ਵੀ ਕਹਿੰਦੀ ਆ ਕਿ ਜਿਹੜੇ ਲੋਕ ਆ ਉਹ ਇਹ ਗੱਲ ਮੰਨਦੇ ਆ ਉਹਨਾਂ ਦਾ ਲੋਕਾਂ ਦਾ ਇਹ ਚਾਹੁਣਾ ਵੀ ਜਿੱਦਾਂ ਪੁਰਾਣੇ ਢੰਗ ਤਰੀਕਿਆਂ ਦੇ ਨਾਲ ਵੋਟਾਂ ਗਿਣੀਆਂ ਜਾਂਦੀਆਂ ਸੀ ਉੱਦਾਂ ਹੀ ਹੁਣ ਗਾਹਾਂ ਹੋਵੇ ਇਸੇ ਤਰ੍ਹਾਂ ਹੀ ਰਿਕ ਮਕਾਈਵਰ ਸਾਹਿਬ ਜਿਹੜੇ ਮਿਨਿਸਟਰ ਨੇ ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਲੋਕਾਂ ਦਾ ਯਕੀਨ ਬਣਦਾ ਆ ਜੇ ਉਹ ਵੋਟਾਂ ਹੱਥ ਨਾਲ ਗਿਣੀਆਂ ਜਾਂਦੀਆਂ ਆ ਅਤੇ ਲੋਕਾਂ ਨੂੰ ਉਹਦੇ ਵਿੱਚ ਉਹ ਕਹਿੰਦੇ ਵੀ ਡੈਮੋਕ੍ਰੇਸੀ ਵਿੱਚ ਜਿਹੜਾ ਟਰੱਸਟ ਆ ਉਹ ਬਹੁਤ ਜ਼ਰੂਰੀ ਆ ਪਰ ਜਿਹੜੀਆਂ ਮਿਊਨਿਸਪੈਲਿਟੀਜ਼ ਆ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਬਹੁਤ ਸਾਰੇ ਬੰਦੇ ਵੀ ਹਾਇਰ ਕਰਨੇ ਪੈਣੇ ਆ ਔਰ ਜਿਹੜਾ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਕਰਨ ਲਈ ਕਮਰੇ ਵੀ ਵੱਡੇ ਵੱਡੇ ਕਿਤੇ ਰੈਂਟ ਕਰਨੇ ਪੈਣਗੇ ਜੀ ਸੋ ਇਸ ਕਰਕੇ ਉਹ ਕਹਿੰਦੇ ਵੀ ਸਾਡਾ ਖਰਚਾ ਜਿਹੜਾ ਕਾਫੀ ਵੱਧ ਜਾਣਾ ਮੇਅਰ ਅਮਰਜੀਤ ਸੋਹੀ ਹੋਰਾਂ ਨੇ ਤਾਂ ਇੱਥੋਂ ਤੱਕ ਵੀ ਗੱਲ ਕਹੀ ਆ ਵੀ ਜੇ ਪ੍ਰੋਵਿੰਸ ਚਾਹੁੰਦਾ ਆ ਵੀ ਭਾਈ ਅਸੀਂ ਇਹ ਟੈਬੂਲੇਟਰ ਹਟਾਈਏ ਤਾਂ ਉਹ ਕਹਿੰਦਾ ਫਿਰ ਉਹਨਾਂ ਨੂੰ ਖਰਚਾ ਵੀ ਚੱਕਣਾ ਚਾਹੀਦਾ ਆ ਸੋ ਦੇਖੋ ਜੀ ਹੁਣ ਆਉਣ ਵਾਲੇ ਸਮੇਂ ਵਿੱਚ ਕਿਹਦੀ ਗੱਲ ਪੁਗਾਈ ਜਾਂਦੀ ਆ ਪਰ ਲੱਗਦਾ ਹੈ ਵੀ ਸਰਕਾਰ ਇਹ ਚਾਹੁੰਦੀ ਆ ਵੀ ਅਗਲੀ ਵਾਰੀ ਜਿਹੜੀਆਂ ਵੋਟਾਂ ਦੀ ਗਿਣਤੀ ਆ ਉਹ ਹੱਥਾਂ ਦੇ ਨਾਲ ਹੀ ਗਿਣੀਆਂ ਜਾਣ ਉਹ ਕਹਿੰਦੇ ਵੀ ਇਹਦਾ ਇੱਕ ਕੰਮ ਇਹ ਵੀ ਸੀਗੀ ਪ੍ਰੋਬਲਮ ਵੀ ਪਿਛਲੀ ਵਾਰੀ ਜਦੋਂ ਪ੍ਰੋਵਿੰਸ਼ੀਅਲ ਇਲੈਕਸ਼ਨ ਹੋਈਆਂ ਰਿਜ਼ਲਟ ਜਿਹੜੇ ਸੀਗੇ ਉਹਨਾਂ ਨੂੰ ਆਉਣ ਨੂੰ ਕਾਫੀ ਸਮਾਂ ਲੱਗਾ ਸੀ ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ ਐਡਮਿੰਟਨ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁਕਦਾ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ ਇਜਾਜ਼ਤ ਚਾਹੁੰਦੇ ਹਾਂ ਧੰਨਵਾਦ